ਕਹਿੰਦਾ ਪਿਆ ਸਾਲ पानी वाला डब्बा ले गया ਕਿਹੜੀਆਂ ਹੋ ਗਈਆਂ ਨੇ 10 ਮਿੰਟਾਂ ਹੀ ਤੁਹਾਡੇ ਦੋ ਦੀ ਲੈਂਦੇ ਆ ਨਾ ਉਹਦੀਆਂ ਜੋੜ ਪੱਕਾ ਹੋਈਏਗਾ ਦੁਬਾਰਾ ਖੁੱਲੇਗਾ यार ਅਸੀਂ ਕੰਮ ਵੀ ਨਾ ਕਰੀਏ ਆ ਪਾਣੀ ਚੱਲ ਰਿਹਾ YouTube ਤੇ ਪਾਣੀ ਕੱਪ ਚੁੱਕ ਕੇ ਪਰੇ ਕਰਦੀ ਯਾਰ ਉੱਥੇ ਵੀ ਹੱਥ ਸੁੱਕ ਗਿਆ ਜੋੜ ਮੁਕੰਮਲ ਹੋ ਗਿਆ